मैं रुपिंदर कौर, मेरी एज 31 इयर्स और मैं सचदेवा स्टॉक्स जॉब करती हूँ। स्पेशली परवीन मैम एंड डिम्पी सचदेवा मैम का मैं बहुत थैंक्स करती हाँ जिन्होंने सानू इस मंच तक लेके आए। चाहे असी विन करते चाहे नहीं करते, असी इस स्टेज पर आए हाँ सानू इन्ना ही बहुत आ। असी उस दिन कंपीटिशन जीत लिया जिस दिन असी इस स्टेज पर पहुंचे सी। थैंक यू सो मच। हेलो जी, तुसी बहुत सोहने लग रहे हो। थैंक यू। पहला तो तुहानू बहुत बहुत मुबारक, तुसी इस स्टेज पर पहुंचे हो। थैंक यू। तो मेरा क्वेश्चन है, पंजाब का विरसा लोक लाज फोक खत्म हो रहा है, उस लिए तुसी की करोगे? अजकल तो जिहड़ा साडा खत्म हो रहा है फोनस के नाल, कि अजकल के बच्चों नू साडे पंजाबी कल्चर बारे कुछ नहीं पता। अज दी मदर्स ही लै लो, मदर्स भी अजकल फोन के विच ही है। सो उहदे करके सारा कुछ इस करके खत्म हो रहा है क्योंकि उन्होंने कोई नॉलेज नहीं पंजाबी विरसे दी। पहले टाइम के जिहड़े पिंडां दे लोग सी एक दूजे नाल बैठ के गल्लां करदे सी, अज दे टाइम दे विच इदां रूम दे विच बैठ जाओ सारे अपने अपने फोनस ते लगे हुंदे आ, किसे नूं कोई किसे दा कोई मतलब नहीं, कोई फैमिली च की होया की नहीं। फोन ही एक इदां दा आ जिहने सानूं साडी पंजाबी कल्चर तों दूर कीता। थैंक यू मैम। तैनूं शर्म आउंदी आ कि तकले ते पूणियां दी गल करन लगे? सानू संग लगती है कि असी सगी फुल बारे नहीं दसते, पिपल पत्तियां लोटन बारे नहीं दसते, झुमकियां च असी खो गए हाँ। सानू संग लगती है गिद्धे दियां बोलियां पाते हुए, पर पॉप सोंग ते मटकते हुए सानू संग नहीं लगती। साडा पंजाबी विरसा बहुत महान आ, बट असी उन्हूं खुद गवा रहे हाँ। साडे विचों तट साहब यही जो रूहां ने जो इन्हों अगे लैके जा रही ने, साड़ी भी पूरी कोशिश होनी चाहिए आ कि असी सिर्फ फोन तो ना, बाकी बहुत चीज़ा ने साडे कल्चर नाल जुड़न वाली, साड़ी संग साडा पहरावा सीगा वह भी टुट गई। मॉडर्न होना अलग गल आ, विचारां तो मॉडर्न होवो, अपने दिल तो मॉडर्न होवो, पंजाबी सभ्यता जुड़ते जुड़ते मॉडर्न हो जाओ तो साडा सभ्याचार जिंदा रह सकता। बट एनी हाउ बहुत अच्छी कोशिश, थैंक यू वेरी मच। नंबर 10 जितना दी पूरी उम्मीद आ, होप सो। बिल्कुल जी, थैंक यू जी। सेकंड नंबर टैग मैं मंच ते बुलाना चाहांगी, अपने इंट्रो। मेरा नाम दीपिका है, मेरी उम्र 31 साल है और मैं एक वर्किंग वूमेन हाँ। मैं स्टेज से टैलेंट ली आई मेरे लिए बहुत बड़ी गल है। दीपिका जी, थोड़ी मैरिज में कितना टाइम हो गया? 10 years। 10 years हो गए। जॉइंट फैमिली के थोड़ी सिंगल फैमिली है? ओके, सास सोरा है ना? नहीं है, बट थोड़ा क्वेश्चन क्वेश्चन कुछ ऐसा आया है। ओके, आप भी टच करते हैं बुजुर्गों के है ना, वो सानू असीसा देंगे ने। एक असीस है कि बुढ़ सुहागण होवे, उहदा की भाव है? बुढ़ सुहागण होवे, इट्स वेरी ईजी बट की दा की मतलब भाव है? मतलब कि बुढ़ापे तक सुहागन रहना। गुड, इन्ना घबराई क्यों, बिल्कुल ठीक आ, बिल्कुल सही है। थैंक यू, थैंक यू वेरी मच। टैग नंबर 3। गुड आफ्टरनून एवरीवन। वुमेन इज फुल ऑफ सर्कल within her, it's the power to create, nurture and transform. I'm Kashika Arora, I hail from Hoshiarpur. I have done my studies from GNDU. I have done my post-graduation with Hindi as my subject. Talking about my strength, I am a dedicated person, whatever, who likes to avail new opportunities whenever it comes. The another strength is very important, that are my 3 daughters. They inspired me only to come over here, as they are also performing over here. With that only I am here. So here I am just going to conclude. Kartavyon ke saath bhar rahi hu uran, kartavyon ke saath main bhar rahi hu uran, na koi shikayat na koi thakan, ना कोई शिकायत ना कोई थकान, बस यही है मेरी पहचान, बस यही है मेरी पहचान। थैंक यू सो मच। कशिका, वेरी ब्यूटीफुल नेम। थैंक यू मैम। आई एम श्योर यू आर एन इंस्पिरेशन टू ऑल योर यंग डॉटर्स। थैंक यू।
किचन में खाना बनाने का शौक है आपको? बिल्कुल, बच्चों के लिए इट्स देयर। सो हियर इट गोस, काढ़ी की हुंदी है। सॉरी, काढ़ी की हुंदी है। चिले छापा दूध काढ़ दिया लाइक एस पतीला या कढ़ाई। यस, ट्रू ट्रू। थैंक यू मैम। थैंक यू सो मच। थैंक यू। थैंक यू। ਨੂੰ ਕਾੜਨੀ ਕਹਿ ਦਿੰਦੇ ਆ। ਠੀਕ ਹੈ ਸਰ ਜੀ। ਚੱਟ ਸਰ, ਮਿੱਟੀ ਦਾ ਭਾਂਡਾ ਹੁੰਦਾ ਜਿਹਦੇ ਵਿੱਚ ਪੁਰਾਣੇ ਸਮੇਂ ਵਿੱਚ ਦੁੱਧ ਕਾੜਿਆ ਜਾਂਦਾ ਸੀਗਾ। ਅੱਜ ਕੱਲ ਵੀ ਕਾੜਦੇ ਆ, ਹਲਵਾਈ ਕਈ ਕਾੜਦੇ ਨੇ, ਨਹੀਂ ਪਿੰਡਾਂ 'ਚ ਵੀ ਕਾੜਦੇ ਨੇ। ਬਿਲਕੁਲ, ਖਾੜੇ ਦੇ ਵਿੱਚ ਕਾੜਨ ਲਈ ਰੱਖੀ ਜਾਂਦੀ ਆ ਕਾੜਨ। ਓਕੇ, ਟੈਗ ਨੰਬਰ 4। ਗੁੱਡ ਈਵਨਿੰਗ ਐਵਰੀਵਨ, ਮਾਈਸੈਲਫ ਨੀਰਜ ਚੱਡਾ and I am married, having a son of 16 years old. I am staying currently in Fagwada city, but I used to do up down in Hoshiarpur city, as currently I am working in Sachdeva Stock Private Limited. And my hobbies are loving, first of all loving unconditionally, and moreover I love to help wherever I find myself, that I can do anything for someone. And then after I love to travel the entire world all one day, and definitely I will do someday. And meeting new people, learning new things, and exploring new cultures. Aap mere liye question kar doge? Bahut ho gaya intro. Kulwinder ji, Neeraj ji. Yes ma'am. Gurti ki hundi hai? ਜਦੋਂ ਸਾਡੇ ਇੱਕ ਨਵਾਂ ਬੱਚੇ ਦਾ ਜਨਮ ਹੁੰਦਾ ਤਾਂ ਕੋਈ ਘਰ ਦਾ ਬਜ਼ੁਰਗ ਜਾਂ ਕੋਈ ਸਿਆਣੇ ਬੰਦੇ ਤੋਂ ਉਹਨੂੰ ਨਿੱਕੇ ਬੱਚੇ ਨੂੰ ਸ਼ਹਿਦ ਚਟਾਇਆ ਜਾਂਦਾ ਹੈ, ਉਹਨੂੰ ਸ਼ਹਿਦ ਗੁੜਤੀ ਕਹਿੰਦੇ ਆ। ਮੈਂ ਰਿਵਾਰਡ ਦੇਣਾ ਤੁਹਾਡਾ ਕੰਮ ਹੈ। ਥੈਂਕ ਯੂ, ਥੈਂਕ ਯੂ, ਥੈਂਕ ਯੂ ਜੀ। ਧੰਨ ਇਹ ਕੁੜੀਆਂ, ਧੰਨ ਇਹਨਾਂ ਦੇ ਜਿਹੜੇ, ਧੰਨ ਇਹ ਕੁੜੀਆਂ, ਧੰਨ ਇਹਨਾਂ ਦੇ ਜਿਹੜੇ, ਬਾਬਲ ਦੇ ਘਰ ਚਾਨਣ ਕਰਕੇ ਫਿਰ ਰਿਸ਼ਨੌਣ ਓਪਰੇ ਵਿਹੜੇ, ਬਿੰਤੀ ਦੇ ਅਮੜੀ ਨੂੰ ਪੁੱਛੋ ਜਿਵੇਂ ਦੀਵੇ ਬਾਜ ਹਨੇਰਾ, ਮਾਪੇ ਛੱਡਣੇ ਅੱਤ ਦੇ ਔਖੇ, ਕੁੜੀਏ ਅਸਲੀ ਨਾ ਕੁਰਬਾਨੀ ਤੇਰਾ, ਅਸਲੀ ਨਾ ਕੁਰਬਾਨੀ ਤੇਰਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਵਨਦੀਪ ਕੌਰ, ਸਰਦਾਰ ਮਹਿੰਗਾ ਸਿੰਘ ਜੀ ਦੀ ਧੀ ਔਰ ਪ੍ਰਦੀਪ ਜੀ ਦੀ ਪਤਨੀ, ਪਿੰਡ ਢੋਲਨਵਾਲ ਤੋਂ। ਮੈਂ ਪਿਛਲੇ 1 ਸਾਲ ਤੋਂ ਸਦਿਵਾ ਸਟਾਕਸ ਵਿੱਚ ਕੰਮ ਕਰ ਰਹੀ ਹਾਂ। ਥੈਂਕ ਯੂ। ਪਵਨਦੀਪ ਕੌਰ ਜੀ, ਤੁਸੀਂ ਥੋੜ੍ਹਾ ਪਾਇਆ, ਮਤਲਬ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਜੀ? ਹਾਂ। ਕਿੰਨਾ ਚਿਰ ਹੋ ਗਿਆ? ਮੈਮ ਨੈਕਸਟ ਮੰਥ 1 ਈਅਰ ਹੋ ਜਾਣਾ ਕੰਪਲੀਟ। ਨੈਕਸਟ ਮੰਥ, ਓਕੇ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਬੇਸਿਕਲੀ ਹੁਸ਼ਿਆਰਪੁਰ ਤੋਂ ਹਾਂ। ਹੁਸ਼ਿਆਰਪੁਰ ਜੀ, ਓਕੇ। ਤੁਹਾਡਾ ਇਹ ਕੁਐਸਚਨ ਹੈ ਕਿ ਕੋਈ ਵਿਦੇਸ਼ੀ ਹੈ, ਮਤਲਬ ਫੋਰਨਰ ਕੋਈ ਆਇਆ ਹੈ, ਤੁਸੀਂ ਉਹਨੂੰ ਪੰਜਾਬ ਦੇ ਕਿਸੇ ਪਿੰਡ ਬਾਰੇ ਸਮਝਾਉਣਾ, ਕਿੱਦਾਂ ਸਮਝਾਓਗੇ? ਪਿੰਡ ਬਾਰੇ ਕੀ ਦੱਸੋਗੇ? ਕਲਚਰ ਬਾਰੇ ਔਫਕੋਰਸ, ਉਹਨਾਂ ਨੂੰ ਨਾਲ ਘੁਮਾ ਕੇ ਜੋ ਸਾਡੇ ਕਲਚਰਸ ਹੈਗੇ ਆ, ਖੇਤੀਬਾੜੀ ਔਰ ਘਰ ਦਾ ਰਹਿਣ ਸਹਿਣ, ਬਿਲਕੁਲ ਇੱਕ ਪਿੰਡ ਵਿੱਚ ਲਿਜਾ ਕੇ ਹੀ ਸਮਝਾ ਸਕੂੰਗੀ। ਪਿੰਡ ਵਿੱਚ ਲਿਜਾ ਕੇ ਸਮਝਾਉਂਗੇ? ਵੈਸੇ ਕਿ ਕਿਵੇਂ ਸਮਝਾਉਂਗੇ ਕਿ ਪਿੰਡ ਕੀ ਹੈ ਅਤੇ ਸ਼ਹਿਰ ਕੀ ਹੈ, ਵਟ ਇਜ਼ ਦਾ ਡਿਫਰੈਂਸ ਬਿਟਵੀਨ? ਵੈਸੇ ਮਤਲਬ ਇਹਨਾਂ ਦੇ ਜਿਹੜੇ ਕੁਐਸਚਨ ਹੈ ਨਾ, ਇਹਨਾਂ ਦੇ ਇੰਨੇ ਮਾਰਕਸ ਵੀ ਨਹੀਂ, ਇਹ ਜਸਟ ਆਪਣਾ ਤੁਹਾਡਾ ਇੰਟਰੈਕਸ਼ਨ ਹੈ ਕਿ ਜਜਿਸ ਅਤੇ ਤੁਹਾਡਾ ਪਾਰਟੀਸਪੈਂਟਸ ਇੰਨੇ ਨਾ, ਉਹਨਾਂ ਕਿੱਦਾਂ ਇੰਟਰੈਕਸ਼ਨ, ਮਤਲਬ ਇੰਨਾ ਜ਼ਿਆਦਾ ਸੋਚੋ ਨਾ ਨੋਰਮਲੀ। ਵੈਸੇ ਸੋਚੋ ਕਿ ਕੋਈ ਫੋਰਨਰ ਆਇਆ, ਉਹਨੂੰ ਅਸੀਂ ਪਿੰਡ ਬਾਰੇ ਦੱਸਣਾ ਹੈ, ਕੀ ਦੱਸੋਗੇ ਪਿੰਡ 'ਚ ਕੀ ਹੁੰਦਾ? ਬਸ ਬਹੁਤ। ਥੈਂਕ ਯੂ। ਨਮਸਤੇ ਜੀ ਸਾਰਿਆਂ ਨੂੰ, ਮੇਰਾ ਨਾਮ ਸ਼ੈਲਜਾ ਸ਼ਰਮਾ, ਮੈਂ ਇੱਕ ਗੌਰਮੈਂਟ ਟੀਚਰ ਹਾਂ, ਔਰ ਮੈਂ ਮੈਡਮ ਨੂੰ ਥੈਂਕ ਯੂ ਕਰਨਾ ਚਾਹੁੰਦੀ ਹਾਂ ਕਿ ਉਹ ਮੈਨੂੰ ਸਟੇਜ 'ਤੇ ਲੈ ਕੇ ਆਏ ਆ। ਕੁਸਚਨ ਪਲੀਜ਼। ਸ਼ੈਲਜਾ ਰਾਏ, ਓਕੇ ਮੈਮ, ਤੁਸੀਂ ਕਿੱਥੋਂ ਹੋ? ਜਲੰਧਰ। ਅੱਛਾ, ਅਤੇ ਇੱਥੇ ਪਾਰਟੀਸਪੇਟ ਕਰਨ ਆਏ ਹੋ? ਅੱਛਾ, ਆਪਕੀ ਹੋਬੀਜ਼, ਆਪ ਆਪਣੇ ਬਾਰੇ ਮੈਂ ਕੁਛ ਔਰ ਬਤਾਨਾ ਚਾਹੇਂਗੇ? ਮਿਊਜ਼ਿਕ ਸੁਣਨਾ ਬਹੁਤ ਅੱਛਾ ਲੱਗਦਾ, ਗਾਣੇ ਵਗੈਰਾ ਸੁਣਨਾ। ਅੱਛਾ, ਔਰ ਕਿਸ ਤਰ੍ਹਾਂ ਦਾ ਮਿਊਜ਼ਿਕ? ਫੋਕ ਸੌਂਗ, ਪੰਜਾਬੀ? ਪੰਜਾਬੀ ਸੌਂਗਸ। ਪੌਪ ਜਾਂ ਫੋਕ? ਮਿਕਸ। ਅੱਛਾ, ਅਤੇ ਅਸੀਂ ਕੁਐਸਚਨ 'ਤੇ ਜਾਂਦੇ ਹਾਂ।
ਤੁਸੀਂ ਦੱਸੋ ਕਿ ਮੁੰਦਰਾ ਤੇ ਵਾਲੀਆਂ ਵਿੱਚ ਕੀ ਫਰਕ? ਆਡੀਅੰਸ ਦੇ ਵਿੱਚੋਂ ਕਿਸੇ ਨੂੰ ਪਤਾ? ਉਹ ਲੈ ਨੱਕੋ ਨੱਕ ਭਰਿਆ ਪਿਆ ਪੰਜਾਬੀ ਕਲਚਰ, ਕਿਆ ਬਾਤ ਹੈ! ਹਾਂਜੀ ਬੋਲ ਦੋ ਫਿਰ। ਕਿਆ ਬਾਤ ਹੈ, ਇਹਨਾਂ ਲਈ ਕਲੈਪ ਹੋ ਜੇ। ਮੁੰਦਰਾ ਜੈਂਟਸ ਪਾਉਂਦੇ ਨੇ, ਵਾਲੀਆਂ ਲੇਡੀਜ ਪਾਉਂਦੀਆਂ ਨੇ। ਠੀਕ ਹੈ ਜੀ, ਠੀਕ ਹੈ ਜੀ, ਥੈਂਕ ਯੂ ਜੀ। ਹਾਂਜੀ ਹਾਂਜੀ, ਮੁੰਦਰਾ ਨੂੰ ਨੱਤੀਆਂ ਵੀ ਕਿਹਾ ਜਾਂਦਾ। ਰਾਂਝੇ ਬਾਰੇ ਸੁਣਿਆ ਨਹੀਂ ਲੱਗਦਾ, ਹੈ ਨਾ? ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਮੋਨਿਕਾ ਚੱਡਾ ਔਰ ਮੇਰੀ ਏਜ ਹੈ 45 ਈਅਰਸ ਯੰਗ, ਔਰ ਮੇਰੇ ਹਸਬੈਂਡ ਗੌਰਮੈਂਟ ਜੋਬ ਕਰਦੇ ਆ। ਮੋਨਿਕਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਤੁਹਾਡੇ ਲਈ ਕੁਐਸਚਨ ਹੈ, ਅੰਮ੍ਰਿਤ ਵੇਲਾ ਕਿਹੜਾ ਹੁੰਦਾ? ਸਵੇਰ ਦੇ ਵੇਲੇ। ਬਹੁਤ ਖੂਬ। ਟੈਗ ਨੰਬਰ 8, ਮਨਪ੍ਰੀਤ ਜੀ। ਨਮਸਕਾਰ, ਸਬਸੇ ਪਹਿਲੇ ਮੈਂ ਆਪਕੇ ਸਾਹਮਣੇ ਦੋ ਲਾਈਨੇ ਬੋਲਣਾ ਚਾਹਤੀ ਹੂੰ। ਰਾਤ ਨਹੀਂ ਖਾਬ ਬਦਲਤਾ ਹੈ, ਰਾਤ ਨਹੀਂ ਖਾਬ ਬਦਲਤਾ ਹੈ, ਮੰਜ਼ਿਲ ਨਹੀਂ ਕਾਰਵਾਂ ਬਦਲਤਾ ਹੈ, ਮੰਜ਼ਿਲ ਨਹੀਂ ਕਾਰਵਾਂ ਬਦਲਤਾ ਹੈ, ਜਜ਼ਬਾ ਰੱਖੋ ਜੀਤਨੇ ਕਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ ਪਰ ਵਕਤ ਜ਼ਰੂਰ ਬਦਲਤਾ ਹੈ। ਮੇਰਾ ਨਾਮ ਮਨਪ੍ਰੀਤ ਭਾਟੀਆ ਹੈ, ਮੈਂ ਕਾਲਜ ਮੈਂ ਅਸਿਸਟੈਂਟ ਪ੍ਰੋਫੈਸਰ ਹੂੰ। ਮੈਨੇ ਆਪਣੀ ਗ੍ਰੈਜੂਏਸ਼ਨ ਜੋ ਹੈ ਵੋ ਪਠਾਨਕੋਟ ਸੇ ਕੀ ਹੈ, ਮੇਰੀ ਜੋ ਪੋਸਟ ਗ੍ਰੈਜੂਏਸ਼ਨ ਹੈ ਵੋ ਮੈਨੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਸੇ ਕੀ ਹੈ, ਔਰ ਮੇਰੀ ਐਮਐਡ ਜੋ ਹੈ ਵੋ ਐਲਪੀਯੂ ਸੇ ਹੈ। ਥੈਂਕ ਯੂ। ਹਾਂਜੀ ਮਨਪ੍ਰੀਤ ਜੀ, ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ? ਮੈਮ 20 ਈਅਰਸ। 20 ਈਅਰਸ ਹੋ ਗਿਆ, ਓਕੇ। ਬੜਾ ਹੀ ਮਜ਼ੇਦਾਰ ਕੁਐਸਚਨ ਹੈ ਤੁਹਾਡੇ ਲਈ, ਇਹ ਪੱਕਾ ਉਹਨਾਂ ਨੇ ਬਣਾਇਆ ਹੋਣਾ ਐਂਕਰ ਮੈਡਮ ਨੇ। ਦੇਖੋ ਕੁਐਸਚਨ ਹੈ ਕਿ ਇਹਨੇ ਹਿੰਦੀ 'ਚ ਵੀ ਲਿਖਿਆ, ਪੰਜਾਬੀ 'ਚ ਵੀ ਲਿਖਿਆ, ਵੀ ਉਹ ਕਿਹੜਾ ਕੰਮ ਹੈ ਜੋ ਆਦਮੀ ਹਰ ਰੋਜ਼ ਕਰਦਾ ਹੈ? ਨਹੀਂ, ਉਹ ਕਿਹੜਾ ਕੰਮ ਹੈ ਜੋ ਆਦਮੀ ਜ਼ਿੰਦਗੀ 'ਚ ਇੱਕ ਵਾਰ ਕਰਦਾ ਹੈ ਅਤੇ ਔਰਤ ਹਰ ਰੋਜ਼ ਕਰਦੀ ਹੈ? ਡਾਂਟਣਾ। ਕਹਿਣਾ ਸੁਣੋ, ਵੋ ਕੌਨ ਸਾ ਕਾਮ ਹੈ ਜੋ ਆਦਮੀ ਜੋ ਮਤਲਬ ਜੈਂਟਸ ਹੈ ਵੋ ਜੀਵਨ ਮੇਂ ਏਕ ਵਾਰ ਕਰਤਾ ਹੈ ਔਰ ਔਰਤ ਹਰ ਰੋਜ਼ ਕਰਤੀ ਹੈ? ਵੈਰੀ ਇੰਟਰਸਟਿੰਗ। ਨਹੀਂ, ਨੋ ਪਰਚੀ ਪਲੀਜ਼, ਪਿੱਛੋਂ ਪਰਚੀ ਆ ਰਹੀਆਂ ਨੇ। ਗੁੱਸਾ? ਨਹੀਂ, ਗੁੱਸਾ ਕਿਉਂ ਬੰਦਾ ਇੱਕ ਵਾਰ ਥੋੜ੍ਹੀ ਕਰਦਾ ਹੈ। ਸ਼ਾਦੀ ਕਰਨੇ ਕੀ ਗਲਤੀ? ਪਲੇਟਫਾਰਮ ਉਹਨਾਂ ਦੀ ਬਦੌਲਤ ਹੀ ਮਿਲਿਆ ਹੋਇਆ ਆਉਂਦਾ ਆਂਸਰ? ਕੋਈ ਗੱਲ ਨੀ। ਹਾਂਜੀ ਆਡੀਅੰਸ ਚੋਂ ਸਾਰੇ ਤਿਆਰ ਨੇ, ਉਹ ਨਿਆਣਾ ਵੀ ਤਿਆਰ ਆ। ਉਹ ਪੁੱਤਰ ਤੈਨੂੰ ਕੀ ਪਤਾ ਹਿਤੈਸ਼ੀ? ਦੱਸੋ ਤੁਸੀਂ ਕੀ? ਉਹ ਕੀ ਨਹੀਂ, ਸੰਧੂਰ ਭਰਨਾ। ਮੈਡਮ ਤੁਹਾਨੂੰ ਦੇ ਦੀ ਪ੍ਰਾਈਜ਼, ਸੰਧੂਰ ਭਰਨਾ। ਆਦਮੀ ਇੱਕ ਵਾਰ ਭਰਦਾ ਤੇ ਔਰਤ ਰੋਜ਼ ਭਰਦੀ ਹੈ। ਕੁਐਸਚਨ ਵਧੀਆ ਸੀ ਨਾ ਮੈਮ? ਬਹੁਤ ਵਧੀਆ ਸੀ, ਇੰਟਰਸਟਿੰਗ। ਐਕਚੁਲੀ ਮੈਮ ਇਹਦਾ ਰਿਪਲਾਈ ਮੈਨੂੰ ਤਾਂ ਨਹੀਂ ਆਇਆ ਕਿਉਂਕਿ ਮੈਂ ਸਿੰਦੂਰ ਪਾਉਂਦੀ ਨਹੀਂ ਹਾਂ, ਇਸ ਕਰਕੇ ਮੈਨੂੰ ਪਤਾ ਨਹੀਂ ਸੀ। ਭਰਿਆ ਤਾਂ ਸੀ ਨਾ? ਭਰਿਆ ਸੀ, ਉਹ ਭੁੱਲ ਗਿਆ। ਭੁੱਲ ਗਿਆ ਧਿਆਨ ਨਾ। ਟੈਗ ਨੰਬਰ 9 ਜੀ, ਨਾ ਸਮਝੀ ਹੈ ਜ਼ਮਾਨੇ ਤੇ ਤੋਹਾਰ ਜਾਵਾਂਗੀ, ਨਾ ਸਮਝੀ ਹੈ ਜ਼ਮਾਨੇ ਤੇ ਤੋਹਾਰ ਜਾਵਾਂਗੀ, ਤੂਫਾਨੀ ਵੇਗ ਹੈ ਮੇਰਾ ਆਕਾਸ਼ੋ ਪਾਰ ਜਾਵਾਂਗੀ, ਨਹੀਂ ਸੜਨਾ ਥਲਾਂ ਵਿੱਚ ਮੈਂ, ਨਹੀਂ ਡੁੱਬਣਾ ਚਨਾ ਵਿੱਚ ਮੈਂ, ਚਨਾ ਮੈਂ ਡੀਕ ਜਾਵਾਂਗੀ ਥਲਾਂ ਨੂੰ ਥਾਰ ਜਾਵਾਂਗੀ, ਚਨਾ ਮੈਂ ਡੀਕ ਜਾਵਾਂਗੀ ਥਲਾਂ ਨੂੰ ਥਾਰ ਜਾਵਾਂਗੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ ਮੇਰੇ ਵੱਲੋਂ, ਮੇਰਾ ਨਾਮ ਅੰਕਿਤਾ ਵਰਮਾ ਹੈ। ਬੇਸਿਕਲੀ ਮੈਂ ਟਾਂਡੇ ਤੋਂ ਬਿਲੋਂਗ ਕਰਦੀ ਹਾਂ ਅਤੇ ਪਿਛਲੇ 3 ਸਾਲ ਤੋਂ ਅਸੀਂ ਹੁਸ਼ਿਆਰਪੁਰ 'ਚ ਰਹਿ ਰਹੇ। ਮੇਰੇ ਹਸਬੈਂਡ ਦਾ ਨਾਮ ਦੀਪਕ ਵਰਮਾ,
ते मेरे दो बहुत प्यारे प्यारे बच्चे ने ते मेरे शौक ने कुकिंग ते डांसिंग। हेलो मैम, वेरी कॉन्फिडेंट। अंकिता, आपकी लाइफ में कोई रोल मॉडल है क्या? रोल मॉडल मेरे हस्बैंड है, क्योंकि वो बहुत मतलब हमेशा वो कुछ ना कुछ करने के लिए मोटिवेट करते हैं। वो खुद में भी बहुत कॉन्फिडेंट होते हैं। अगर मैंने कुछ करना भी होना तो वो कहते हैं करो, कभी नहीं रोका उन्होंने। अच्छा, अभी आपका क्वेश्चन है कि शिव कुमार बटालवी, आपने सुना है? अच्छा, वो केड़े शहर तो संबंध रखते हैं? बटावे तो। वेरी गुड, थैंक यू। सौखा सीगा, विच्ची तो उत्तर लुकया होया सी, गलती नाल पै गया मेथों। चलो कभी कभी सौखा भी हो जाना चाहिए। नेक्स्ट है 10 नंबर, मिसेज शालू जी। हेलो, नमस्ते, सत श्री अकाल, सलाम। जिंदगी विच कुछ नवा करन दा चाह है, जिंदगी विच कुछ नवा करन दा चाह है। हस्बैंड दा सपोर्ट ते बच्चियां दा प्यार मेरे नाल है। एक हाउसवाइफ होण दे नाल, एक वर्किंग लेडी होण दे नाल नाल मेरा एक हाउसवाइफ होण दा किरदार है। थैंक यू सो मच। मेरा नाम शालू शर्मा है, मेरी एज 37 ईयर्स है। तो मैं हुशियारपुर विच अपने हस्बैंड अमित शर्मा ते दो प्यारी प्यारी बेटियां दे नाल रहिंदी हां। शालू जी, ਤੁਹਾਡੇ ਲਈ ਕੁਐਸਚਨ ਹੈ, ਸੱਤ ਜਨਮ ਦੇ ਹਿਸਾਬ ਤੋਂ ਤੁਸੀਂ ਕੀ ਸਮਝਦੇ ਹੋ, ਕੀ ਤੁਸੀਂ ਸੱਤ ਇਸ ਵਿੱਚ ਵਿਸ਼ਵਾਸ ਰੱਖਦੇ ਹੋ? ਹਾਂਜੀ, ਐਕਚੁਲੀ ਜੇ ਹਸਬੈਂਡ ਤੁਹਾਡਾ ਬਹੁਤ ਸਪੋਰਟਿਵ ਹੋਵੇ ਤਾਂ ਮੈਂ ਚਾਹੂੰਗੀ ਸੱਤ ਜਨਮ ਤੱਕ ਉਹ ਮੇਰੇ ਨਾਲ ਰਹਿਣ। ਔਰ ਮੇਰੇ ਹਸਬੈਂਡ ਐਡੀ ਸਪੋਰਟਿਵ ਹੈ, ਉਹਨਾਂ ਨੇ ਕਦੀ ਮੈਨੂੰ ਰੋਕਿਆ ਨਹੀਂ, ਮੈਨੂੰ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ ਕਿਉਂਕਿ ਮੈਨੂੰ ਪਤਾ ਉਹਨਾਂ ਨੇ ਮੈਨੂੰ ਨਾ ਨਹੀਂ ਦੇਣੀ ਕਦੀ। ਅਤੇ ਉਹ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਹੈ ਕਿ ਤੁਸੀਂ ਜੋ ਵੀ ਕਰਨਾ ਹੈ ਕਰੋ, ਅਤੇ ਪਰ ਅੱਛਾ ਬੁਰਾ ਜ਼ਰੂਰ ਉਹ ਮੈਨੂੰ ਦੱਸਦੇ ਹੈ ਕਿ ਕੀ ਕਰ ਰਹੇ ਕੀ ਨਹੀਂ। ਔਰ ਮੈਂ ਚਾਹੂੰਗੀ, ਹਾਂ, ਮੈਂ 7 ਜਨਮ ਤੱਕ ਉਹਨਾਂ ਦੀ ਹੀ ਵਾਈਫ ਰਹਾਂ। ਥੈਂਕ ਯੂ ਜੀ, ਵੈਲਕਮ ਟੂ ਐਵਰੀਬਡੀ। ਜਿਹੜੇ 7 ਜਨਮ ਦੀ ਗੱਲ ਹੈ ਨਾ ਜੀ, ਉਹ ਇੱਦਾਂ ਇੱਕ ਟ੍ਰੇਨ ਦੇ ਵਿੱਚ ਕਪਲ ਸਫ਼ਰ ਕਰ ਰਿਹਾ ਸੀਗਾ, ਇੱਕ ਬੈਗਰ ਆਇਆ ਉਹਨਾਂ ਕੋਲ, ਕਹਿੰਦਾ ਬਹੂ ਜੀ 10 ਰੁਪਏ ਦੇ ਦਿਓ, ਤੁਹਾਡੀ ਜੋੜੀ 7 ਜਨਮ ਤਾਂ ਬਣੀ ਰਹੇ। ਬਹੂ ਜੀ ਨੇ ਗੁੱਸੇ ਹੋ ਕੇ ਪਰਸ ਉੱਦਾਂ ਹੀ ਜੀਭ 'ਚ ਪਾ ਲਿਆ। ਉਹ ਕਹਿੰਦਾ ਤੁਹਾਡਾ ਇਹੀ 7ਵਾਂ ਜਨਮ ਹੋਵੇ, ਉਹਨੇ ਸਾਰਾ ਪਰਸ ਹੀ ਦੇ ਦਿੱਤਾ। ਨਾ ਮੈਂ ਕੀ ਸਮਝਾਂ, ਸਾਡਾ ਸੈਕਿੰਡ ਹੈ। ਨੈਕਸਟ ਚੈੱਕ, ਪਹਿਲ ਨੰਬਰ। ਜੋਸ਼ ਵੀ ਬੜਾ ਹੈ ਤੇ ਹੌਸਲੇ ਵੀ ਖਰੇ ਨੇ, ਜੋਸ਼ ਵੀ ਬੜਾ ਹੈ ਤੇ ਹੌਸਲੇ ਵੀ ਖਰੇ ਨੇ। ਅਸੀਂ ਇੱਦਾਂ ਹੀ ਨਹੀਂ ਹਾਰਾਂਗੇ, ਸਾਡੇ ਹੱਥ ਵਾਹਿਗੁਰੂ ਜੀ ਨੇ ਫੜੇ ਨੇ, ਸਾਡੇ ਹੱਥ ਵਾਹਿਗੁਰੂ ਜੀ ਨੇ ਫੜੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਰੁਣਦੀਪ ਵਾਲੀਆ, ਏਜ 36, ਦੋ ਬੱਚਿਆਂ ਦੀ ਮਾਂ, ਆਪਣੀ ਪਿਆਰੀ ਜੀ ਫੈਮਿਲੀ ਦੀ ਸਪੋਰਟ ਨਾਲ ਇੱਥੇ, ਆਪਣੇ ਪਿਆਰੇ ਦੀਦੀ ਦੀ ਸਪੋਰਟ ਨਾਲ ਇੱਥੇ, ਕਿ ਉਹਨਾਂ ਨੇ ਮੈਨੂੰ ਪ੍ਰੋਤਸਾਹਿਤ ਕੀਤਾ ਇੱਥੇ ਆਉਣ ਲਈ, ਪ੍ਰੇਰਨਾ ਦਿੱਤੀ, ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਇਸ ਸਟੇਜ 'ਤੇ ਆਉਣਾ ਹੀ ਬਹੁਤ ਵੱਡੀ ਗੱਲ ਹੈ, ਔਰ ਮੈਂ ਆਪਣੇ ਆਪ ਨੂੰ ਇੱਥੇ ਇੱਕ ਵਿਨਰ ਮੰਨਦੀ ਹਾਂ ਕਿ ਮੈਂ ਇੱਥੇ ਆਈ, ਗੱਲਬਾਤ ਕਰ ਰਹੀ ਹਾਂ, ਮੇਰੇ ਲਈ ਇਹੀ ਬਹੁਤ ਵੱਡੀ ਚੀਜ਼ ਹੈ। ਬਿਲਕੁਲ ਸਹੀ ਕਿਹਾ ਅਰੁਣ ਜੀ, ਜਿਹੜੇ ਇਸ ਸਟੇਜ 'ਤੇ ਆ ਗਏ ਨੇ, ਮਤਲਬ ਪਾਰਟੀਸਪੇਟ ਕਰ ਲੈਣਾ, ਇਹਨਾਂ ਹੀ ਬਹੁਤ ਵੱਡੀ ਗੱਲ ਹੈ। ਗੁੱਡ, ਦੈਟਸ ਗੁੱਡ ਸਪਿਰਿਟ। ਓਕੇ, ਤੁਹਾਡਾ ਕੁਐਸਚਨ ਹੈ ਕਿ ਕੋਠੀ ਝਾੜ ਕੀ ਹੁੰਦਾ ਹੈ? ਹਾਂਜੀ, ਜਦੋਂ ਵਿਆਹ ਕੇ ਮੁੰਡਾ ਘਰ ਲੈ ਕੇ ਆਉਂਦੇ ਜਾਂ ਨੂੰਹ ਘਰ ਲੈ ਕੇ ਆਉਂਦੇ ਆ, ਉਸ ਤੋਂ ਬਾਅਦ ਜਦੋਂ ਪੇਕਿਆਂ ਨੂੰ ਮਠਿਆਈ ਦਿੱਤੀ ਜਾਂਦੀ ਹੈ, ਉਹਨੂੰ ਕੋਠੀ ਝਾੜ ਕਹਿੰਦੇ। ਤੁਹਾਨੂੰ ਪਤਾ ਵੈਸੇ? ਹਾਂਜੀ, ਤੁਹਾਡੀ ਕੋਠੀ ਝਾੜ ਹੋਈ ਸੀ? ਓਕੇ, ਥੈਂਕ ਯੂ। ਮੈਨੂੰ ਇਹ ਨਹੀਂ ਸਮਝ ਆਉਂਦਾ, ਵਿਆਹ ਦੀਆਂ ਗੱਲਾਂ ਸਾਰੇ ਭੁੱਲੀ ਜਾਂਦੇ ਨੇ। ਉਹ ਕਹਿੰਦੇ ਮੈਨੂੰ ਸੰਦੂਰ ਨਹੀਂ ਯਾਦ, ਉਹ ਕਹਿੰਦੇ ਮੈਨੂੰ ਕੋਠੀ ਝਾੜ ਨਹੀਂ ਯਾਦ, ਹੈ ਨਾ। ਪਰ ਮਿਸਿਜ਼ ਬਣ ਕੇ ਅਸੀਂ ਆ ਗਏ ਹਾਂ ਵੀ ਯਾਦ ਕਰ ਲਿਆ ਕਰੋ ਪੰਜਾਬੀ। ਜਿਹੜਾ ਕੋਈ ਜਵਾਬ ਦਿੰਦਾ ਨਾ ਬੱਚੇ ਨੇ, ਉਹ ਠੀਕ ਨਹੀਂ ਹੈ। ਮੈਨੂੰ ਪਤਾ ਸਰ, ਤੁਸੀਂ ਦੋ ਸਰ। ਉਹ ਜਿਹੜਾ ਵਿਆਹ ਤੋਂ ਬਾਅਦ ਮਠਿਆਈ ਦਿੱਤੀ ਜਾਂਦੀ ਨਾ, ਉਹ ਤਾਂ ਸਾਰੇ ਰਿਸ਼ਤੇਦਾਰ ਨੂੰ ਮਠਿਆਈ ਦਿੰਦੇ ਆ, ਉਸ ਤੋਂ 15 ਦਿਨ ਮਹੀਨੇ ਬਾਅਦ ਜਿਹੜੀ ਮਠਿਆਈ ਬਚੀ ਹੁੰਦੀ ਹੈ, ਦੁਬਾਰਾ ਪੇਕੇ ਜਿਹੜੇ ਆ ਉਹਨੂੰ ਕੋਠੀ ਝਾੜ ਕੇ ਦਿੰਦੇ ਆ, ਝਾੜ ਕੇ ਸਾਰਾ ਬਚਿਆ ਹੋਇਆ ਸਾਰਾ ਬੱਚਿਆ ਕੁਚਿਆ ਜਿਹੜਾ ਮਾਲ ਆਪਾਂ ਪੇਕੇ ਦੇ ਕੇ ਆਉਂਦੇ। ਵੈਸੇ ਵੀ ਔਰਤਾਂ ਪੇਕੇ ਦੇ ਕੇ ਜ਼ਿਆਦਾ ਖੁਸ਼ ਹੁੰਦੀਆਂ ਨੇ। ਨੰਬਰ ਰੁਪਿੰਦਰ ਕੌਰ ਸੈਣੀ। ਰੁਪਿੰਦਰ ਦੋ ਨੇ ਮੈਮ, ਇਹ ਸੈਣੀ ਨੇ 12 ਨੰਬਰ, ਯਾਦ ਰੱਖੋ ਪਲੀਜ਼। So before introducing myself, I just like to
extend my heartfelt thanks to the organizers of this show to provide such a prestigious platform for us. So for today, I have something to share with you. This is Rupinder Kaur, working as a teacher in a government school. So my thoughts, the thoughts that are coming in my mind, like all of us are having some dreams. So for me, it's always I like to dance, I love to dance, but I never like have that thing or the time for that dream. So I am really grateful to you, Parveen ma'am, to provide such an opportunity to us that we can follow our dream. And now I have courage to follow that dream, and definitely nothing can stop me to do actions to fulfill that dream. So thanks to all of you for this, and I'm really enjoying this, because in due course of our life we usually forget what we love to do. So this is the best like chance for me to live that dream. So once again, thanks to all of you. Thank you. रुपिंदर, आपको कैलेंडर मंथ्स तो पता होंगे ना, राइट? यस मैम. सो डू यू नो अबाउट देसी महीने, आपको सारे पता है? आई हैव हर्ड अबाउट देम बट आई कैन लाइक रिमेंबर सम ऑफ देम. ओके, लेट्स गो. इस साल का आखिरी महीना केड़ा होता है? इट्स दिसंबर, एंड दिसंबर इज कॉल्ड पो द महीना, आई गेस. पो माघ, पो माघ, मे बी आई स्टक एट दैट. क्या बात है, साडे विच दा सभ्याचार ते गढ़ बैठे ने. पकड़न दा महीना. फगन, ठीक है सर, पक्का लॉक कर दिए? लॉक कर दिए, चलो कर देने हैं. मेरा नाम श्वेता वर्मा, मैं रियात इंटरनेशनल स्कूल CBSE स्कूल PGD कॉमर्स हाँ. थैंक यू मैम फॉर योर इंस्पिरेशन, बिकॉज मैंने कल तो लग नहीं रहा कि मैं इतने पहुँच भी जाऊँगी. फर्स्टली एक मेरे हस्बैंड बहुत ज़्यादा सपोर्टिव ने, कि मैं जो कल तुम मैम ने शायद दसिया सी पहला भी कि मैं कल हॉस्पिटल बैठते सी, सवेरे भी मेरे लैबोरेटरी टेस्ट हो रहे सी, ते मैं जो कल उत्थे बुखार मैंने 104 तो भी उपर सी, मैं तड़प रही सी, मेरे हस्बैंड मेरे सिर पर हाथ करन हो जाना ठीक, कल स्टेज पर जाना. तो ईवन ईवनिंग मैम ना भी गल हुई उत आना हो जाना ठीक, मैम की भी हल्ला शेर सी, दैट्स वाई मैं इतने हाँ. थैंक यू सो मच मैम. श्वेता जी, ਤੁਸੀਂ ਕਹਿ ਰਹੇ ਸਾਰਿਆਂ ਨੇ ਹੱਲਾ ਸ਼ੇਰੇ ਦਿੱਤੀ, ਇਹ ਤਾਂ ਬਹੁਤ ਵਧੀਆ ਗੱਲ ਹੈ, ਪਰ ਤੁਹਾਡੇ ਅੰਦਰ ਦੀ ਆਵਾਜ਼ ਸੀ ਕਿ ਤੁਸੀਂ ਅੱਜ ਇੱਥੇ ਖੜ੍ਹੇ ਹੋ, ਇਹ ਤੁਹਾਡੀ ਆਪਣੀ ਇੱਛਾ ਸੀ ਕਿ ਮੈਂ ਜਾਣਾ, ਤਾਂ ਤੁਸੀਂ ਜਿੰਨੇ ਮਰਜ਼ੀ ਬਿਮਾਰ ਸੀ ਤਾਂ ਅੱਜ ਤੱਕ ਤੁਸੀਂ ਪਹੁੰਚੇ ਹੋ. ਤੁਹਾਡੇ ਲਈ ਕੁਐਸਚਨ ਹੈ, ਦੰਦ ਕਥਾ ਕੀ ਹੁੰਦੀ ਹੈ? ਪਹਿਲਾਂ ਨਾ ਸਾਰੇ ਇੱਕ ਦੂਜੇ ਨਾਲ ਡਿਸਕਸ ਕਰਦੇ ਨੇ, ਮੈਨੂੰ ਬੜਾ ਸੋਹਣੇ ਲੱਗ ਰਹੇ ਨੇ ਚਿਹਰੇ. मैडम आंदा सॉरी कह दिता. ऑडियंस, ऑडियंस जिहड़ी लोकां दी जुबान ते चढ़ी हुंदी आ दंद कथा, आंसर आ रहे जिहदा कोई लिखती रूप नहीं हुंदा. माइक दो जी सर नूं. जदों साडा सभ्या गल दी समाज विच बहुत ज्यादा चर्चा होवे ਉਹਨੂੰ ਦੰਦ ਕਥਾ ਕਹਿੰਦੇ ਆ. ਹਰ ਥਾਂ ਤੇ ਹੱਡੀ ਭੱਟੀ ਦੇ ਚਰਚਾ ਕਹਿੰਦੇ ਉਹ ਗਲੀ ਜਿੱਥੇ ਭਾਗੋ ਨਹੀਂ ਖੜੀ, ਦੰਦ ਕਥਾ. ਠੀਕ ਹੈ, 14 ਨਵਿਤਾ ਗਾਂਧੀ ਜੀ, ਇਹ ਕੁੜੀ ਦਾ ਵੀਜ਼ਾ ਲੱਗ ਗਿਆ ਗਾ, ਸਾਰੇ ਕੈਨੇਡਾ ਚੱਲੀ ਆ, ਉਡਾਣ ਲੱਗੀ ਆ, ਪਾਸਪੋਰਟ ਰਿਕੁਐਸਟ ਆ ਗਈ ਆ, ਤਾਂ ਪਰ ਸਾਡੀ ਸ਼ਾਇਦ ਮਿਸਿਜ਼ ਹੋਵੇ. ਦੇਖੋ
ਮੈਨੂੰ ਮਾਣ ਹੈ ਬੇਬੇ ਬਾਪੂ 'ਤੇ ਜਿਨ੍ਹਾਂ ਇੱਥੋਂ ਤੱਕ ਪਹੁੰਚਾਇਆ ਏ, ਦਿਲ ਦਰਵਾਜ਼ੇ ਖੁੱਲ੍ਹੇ ਰੱਖੇ, ਜੋ ਮੰਗਿਆ ਸੋ ਪਾਇਆ ਏ, ਜੱਗ ਜਿੱਤਣ ਦਾ ਵੀ ਰੱਖ ਲੂੰ ਹੌਸਲਾ, ਨਾ ਹੁੰਦੀਆਂ ਕਦੇ ਹਰਾਈਆਂ ਨੇ, ਅੱਜ ਕੌਣ ਕਹੂਗਾ ਲੋਕੋ ਵੇ ਧੀਆਂ ਹੁੰਦੀਆਂ ਪਰਾਈਆਂ ਨੇ, ਕੌਣ ਕਹੂਗਾ ਲੋਕੋ ਵੇ ਧੀਆਂ ਹੁੰਦੀਆਂ ਪਰਾਈਆਂ ਨੇ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵੀਤਾ ਗਾਂਧੀ ਹੈ, ਮੈਂ ਹੁਸ਼ਿਆਰਪੁਰ ਜ਼ਿਲ੍ਹਾ ਪਿੰਡ ਸਰਹਾਲਾ ਖੁਰਦ ਤੋਂ ਬਿਲੋਂਗ ਕਰਦੀ ਹਾਂ, ਮੈਂ ਹਾਊਸ ਵਾਈਫ ਹਾਂ। ਨਵੀਤਾ ਜੀ, ਤੁਹਾਡਾ ਕੁਐਸਚਨ ਹੈ ਕਿ ਔਰਤ ਦੇ ਦੋ ਘਰ ਨੇ ਅਤੇ ਔਰਤ ਦਾ ਅਸਲੀ ਘਰ ਕਿਹੜਾ? ਸਸੁਰਾਲ। ਸਸੁਰਾਲ ਹੈ, ਹਾਂਜੀ ਹੈਗੇ ਦੋਨੋਂ ਹੀ ਆ, ਬਟ ਜਿੱਥੇ ਉਹਦੀ ਕਹਿੰਦੇ ਹੁੰਦੇ ਵਿਆਹ ਕੇ ਜਾਂਦੇ ਆ ਅਤੇ ਅਰਥੀ ਉਹਦੀ ਸਹੁਰੇ ਘਰ ਤੋਂ ਹੀ ਜਾਂਦੀ ਆ, ਤਾਂ ਅਸਲੀ ਘਰ ਉਹਦਾ ਸਹੁਰਾ ਘਰ ਹੀ ਹੁੰਦਾ। ਥੈਂਕ ਯੂ ਜੀ। ਸਹਿਮਤ? ਨੈਕਸਟ ਹੈ 15। ਮੈਂ ਕੁੜੀਆਂ ਦੇ ਇਸ ਪੰਜਾਬ ਦੀ, ਮੇਰੇ ਮੁਖ ਤੇ ਵਰਦਾਨ ਹੂੰ, ਮੈਨੂੰ ਚੋਬਨ ਚੜਿਆ ਰੱਜ ਕੇ, ਤਾਈਓ ਕਹਿਣ ਬਹਿਸ਼ਤਾਂ ਦੀ ਹੋ, ਜਦੋਂ ਗਿੱਧ ਦੇ ਵਿੱਚ ਨੱਚਦੀ ਹਾਏ ਨੱਚਦੀ, ਮੈਨੂੰ ਵੱਖਰਾ ਚੜੇ ਸਰੋ। ਮੇਰੇ ਵੱਲੋਂ ਸਾਰੇ ਔਡੀਐਂਸਿਸ ਐਂਡ ਜਿਊਰੀ ਮੈਂਬਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਜੀਤ ਕੌਰ ਹੈ ਐਂਡ ਮੈਂ ਇੱਕ ਹਾਊਸ ਮੇਕਰ, ਹੋਮ ਮੇਕਰ ਜਾਂ ਗ੍ਰਹਿਣੀ ਕਹਿ ਸਕਦੇ ਹੋ, ਐਂਡ ਦੋ ਬਹੁਤ ਹੀ ਪਿਆਰੇ ਬੱਚਿਆਂ ਦੀ ਮਦਰ ਹਾਂ ਜੋ ਕਿ ਔਡੀਐਂਸਿਸ ਦੇ ਵਿੱਚ ਬੈਠੇ ਹੋਏ ਨੇ। ਐਂਡ ਮੈਂ ਆਪਣੀ ਕੋ ਕੰਟੈਸਟੈਂਟ ਮਿਸਿਜ਼ ਰੁਪਿੰਦਰ ਕੌਰ ਐਂਡ ਪਰਵੀਨ ਮੈਮ ਨੂੰ ਬਹੁਤ ਹੀ ਥੈਂਕ ਯੂ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ ਇਸ ਕੰਪੀਟੀਸ਼ਨ ਦੇ ਵਿੱਚ ਪਾਰਟ ਲੈਣ ਦੀ, ਐਂਡ ਆਈ ਐਮ ਇੰਜੋਇੰਗ ਦਿਸ ਵੈਰੀ ਮਚ। ਆਪਕਾ ਕੁਐਸਚਨ ਹੈ, ਸਾਥ ਜਨਮ ਕੇ ਸਾਥ ਸੇ ਕਿਆ ਭਾਵ ਹੈ, ਆਪ ਇਸਮੇ ਵਿਸ਼ਵਾਸ ਕਰਤੇ ਹੋ? ਸਾਥ ਜਨਮ ਦਾ ਰਿਸ਼ਤਾ ਹਸਬੈਂਡ ਵਾਈਫ ਦੇ ਰਿਸ਼ਤੇ ਨੂੰ ਹੀ ਮੇਨਲੀ ਕਿਹਾ ਜਾਂਦਾ ਹੈ ਕਿ ਸਾਥ ਦੋ ਜਨਮ ਕਾ ਸਾਥ ਹੋਊਗਾ, ਨਾ ਸੌਂਗਸ ਵੀ ਇਹਦੇ 'ਤੇ ਕਾਫੀ ਬਣਦੇ ਆ ਕਿ ਮੀਨਸ ਅਸੀਂ ਇੱਕ ਦੂਸਰੇ ਦੇ ਨਾਲ ਲੋਇਲ ਰਹਿਣਾ ਹੈ ਅਤੇ ਇੱਕ ਦੂਸਰੇ ਦੇ ਨਾਲ ਐਂਡ ਤੱਕ ਨਿਭਾਉਣੀ ਹੈ, ਠੀਕ ਹੈ ਨਾ, ਇਹਦਾ ਇਹੀ ਮਤਲਬ ਹੈ ਇਹਦਾ। ਐਂਡ ਬਿਲੀਵ ਕਰਨ ਦਾ ਜਿੱਥੋਂ ਤੱਕ ਹੈ ਕਿ ਮੇਰਾ ਪਾਰਟਨਰ ਮੇਰੇ ਨਾਲ ਬਹੁਤ ਅੱਛਾ ਹੈ, ਠੀਕ ਹੈ, ਅਤੇ ਮੈਂ ਬਿਲੀਵ ਵੀ ਕਹਿ ਸਕਦੀ ਹਾਂ ਕਿ ਹਾਂ ਮੈਂ ਇਸ ਚੀਜ਼ ਦੇ ਵਿੱਚ ਬਿਲੀਵ ਕਰਦੀ ਹਾਂ, ਬਟ ਸਾਰਿਆਂ ਦੇ ਲਈ ਆਈ ਕਾਂਟ ਸੇ ਕਿ ਹਾਂ ਕੌਣ ਕਰਦਾ ਕਿ ਕੌਣ ਨਹੀਂ ਕਰਦਾ, ਬਟ ਟੂ ਸਮ ਐਕਸਟੈਂਟ ਆਈ ਬਿਲੀਵ ਇਨ ਦਿਸ, ਐਂਡ 70-30 ਯੂ ਕੈਨ ਸੇ, ਆਈ 70% ਆਈ ਬਿਲੀਵ ਇਨ ਦਿਸ ਐਂਡ 30% ਨੋਟ। ਥੈਂਕ ਯੂ ਮੈਮ। ਆ ਵਿੱਚ ਵਿਚਾਲੇ ਨਾ ਹੋਇਆ ਕਰੋ, ਨਦੀ ਦੇ ਵਿੱਚ ਨਾ ਵਿੱਚ ਵਿਚਾਲੇ ਨਾ ਡੁੱਬ ਜਾਂਦੀ ਆ, ਠੀਕ ਹੈ ਨਾ ਸਰ, 100% ਇੱਧਰ ਹੋ ਜਾਓ, 100% ਉੱਧਰ ਹੋ ਜਾਓ।